वाहे गुरु वाहे गुरु वाहे आहे गुरु आहे गुरु रे मन प्रभु की शरण बिचारो जह सिमरत कान काथी उदरी ताको चस्युर धारो अल पियो त्रुं जाके सिमरन अर निरपय पद पाया दुख हरता एह बिद को स्वामी तैं काहे विसराया शरण गेहो कृपा निद गज कराते छूटा मेहमान नाम कहाँ लो वर्णो नाम की महिमा संतरित वस संत बरताप दुर्त सब नस संत का संग वड पागी पाये संत की सेवा नाम ते आये नाम तुल कश अवर ना नानक गुरमुख नाम पावे जन कोई नाम कहाँ लो वर्णो राम कहत बंधन ते टूटा सिंगल पर्वत पार परे खल चतरव कीता अंदले त्रिपवन सूचिया पेट पनीता मेहमा साधु संग की सुनो मेरे मीता मैल खोई कोट अग हरे निर्मल पेचीता जमल पापी जग जन निमख महिन सतारा नानक कहत चेत चिंता मन तें पी उतर सपारा वाहिगुरु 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 वाहिगुरु
परम सत्कार योग गुरु प्यारी साध संगत जी, ख्याल बाहर जान तो रोकिए, चित विरतियां नू एकागर करिए, रसना दी पवित्रता दे वास्ते सारे ही उचारण करो जी। सतनाम श्री। आप जी अपनी रझेव्या भरी जिंदगी दे विच्चों समा कढ के सतगुरां दे पावन दरबार दे विच पहुंचे हो, भागां वाले हो, क्योंकि बिन भागा सत्संग न लभे, बिन संगत मैल भरीचे जियो। भागा तो बगैर सत्संग दे विच नहीं पहुँच सकते। जदों तक कोई पूर्वला संचित कर्म फल देण वास्ते तैयार ना होया होवे, उस समय तक इंसान गुरु दे दर ते नहीं आ सकता है। ये तो चंगे भाग हैं कि इन्हां देशां दे विच जिथे के किन्ना मटीरियल है, मैटर है, पदार्थ का जोर है, फिर भी एक सतगुरु की कृपा है। किन्ने सोहने स्थान हैं जिथे संध्या दे समय आप बैठ के सत्संग का आनंद माण रहे हाँ। सत्संगत कैसी जानी है, यदि निशानी है जिथे एको नाम वखाणी है, जिथे केवल ते केवल नाम की गल होवे ओ सत्संग है। नाम भावें के सारयां दे कोल है, सब दे अंदर है, नाम के धारे सगले जंत, नाम के तारे खंड ब्रह्मंड, आ सारे ही नाम दे आसरे चलता है। पर एक इंसान ही ऐसा है मानुख तन जो सारियां तो श्रेष्ठ है, ये प्रगट कर सकता है, नाम दे विच स्थित हो सकता है, नहीं तो बाकियां नू अधिकार नहीं है। पर असी इस नूं होर पासे ला देंदे हाँ। जिवें आपां विचार शुरू कीती सी कि कैसी बीबी जो पापां च गलतान है, मानो कि पापां दा ही रूप बन चुकी है। गणका पापण होए के पापां दा गल हार परोता, पर अज कृपा ऐसी होई कोई पूर्वला कर्म जागया, पूर्व कर्म अंकर जब प्रगटे, भेट्यो पुरख रसक वैरागी। रसीए पुरश बरसात दे दिन सन ते सारे पानी ही पानी हो गया सी। महापुरशां दी जिहड़ी बड़ी सोहनी रमणीक स्थान दरिया दे किनारे ते कुटिया सी, उस दे विच भी पानी आ चुका सी। महापुरशां कोल इक तोता सी, उसनों उसका पिंजरा चुक के आप जी जिधर गृहस्थी सन रहैश सी, बस्ती सी, उस पासे वालनों चल पेंदे हन। पहुँचते किथे हन महापुरख, अचान चक गणका वाड़े आए खलोता। हुण ऐसा ओ वाड़ा कणका दा जो ऐसा सी कि जिथे सदाई इस तरह के एक कर्म हुंदे सन, सेज सोहनी चंदन चोआ नरक घोर का द्वारा महापुरशां दे दर्शन करन दे नाल ही अज पाप कंब गए कि कोई आया है जिसके दर्शनां दी तासीर ही ऐसी है। आवे साहिब चित तेरियां भगतां डिठियां, कि उन्हां दे दर्शन करन दे नाल नाम चित आ जांदा है। मन की कटिए मैल साध संग उठिया, जिहड़ी मैल पई मन दे उत्ते उतर जांदी है, क्योंकि
ਉਹ ਨਿਰਮਲ ਹਨ, ਉਹਨਾਂ ਦੇ ਅੰਦਰ ਜਿੱਥੇ ਨਾਮ ਹੈ ਉਸ ਦੇ ਵਿੱਚ ਸਥਿਤ ਹਨ। ਅਤੇ ਇਸ ਤਰ੍ਹਾਂ ਦੇ ਨਾਲ ਅੱਜ ਇਸ ਨੇ ਪਾਪਾਂ ਤੋਂ ਤੋਬਾ ਕੀਤੀ ਅਤੇ ਕੀ ਕਿਹਾ ਮਹਾਂਪੁਰਸ਼ਾਂ ਨੂੰ ਕਿ ਮੇਰਾ ਵੀ ਭਲਾ ਹੋ ਸਕਦਾ ਹੈ। ਮਹਾਂਪੁਰਸ਼ ਕਹਿਣ ਲੱਗੇ ਕਿ ਨਾਮ ਕੇ ਧਾਰੇ ਸਗਲੇ ਜੰਤ, ਜਿਹੜਾ ਇਹ ਨਾਮ ਹੈ, ਗੁਰ ਕਾ ਸ਼ਬਦ ਕਾਟੈ ਕੋਟ ਕਰਮ ਕਰੋੜਾਂ ਕਰਮ ਕੱਟ ਦਿੰਦਾ ਹੈ। ਮਿਸਾਲ ਸਤਿਗੁਰੂ ਜੀ ਨੇ ਵੀ ਦਿੱਤੀ ਹੈ, ਰੇ ਮਨ ਪ੍ਰਭ ਕੀ ਸ਼ਰਨ ਵਿਚਾਰੋ, ਸਤਿਗੁਰ ਦੀ ਚਰਨ ਸ਼ਰਨ 'ਚ ਆਓ, ਜਹ ਸਿਮਰਤ ਗਣਕਾ ਸੀ ਉਧਰੀ, ਉਹਨੂੰ ਜਾਸ ਕਰਕੇ ਗਣਕਾ ਵੇਸਵਾ ਸੀ, ਪਾਪਣ ਸੀ, ਉਹਦਾ ਵੀ ਭਲਾ ਹੋ ਗਿਆ। ਤਾਂ ਕਾ ਜਸ ਉਰ ਧਾਰੋ, ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੂਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਸਤਿਪੁਰਸ਼ਾਂ ਨੇ ਜਦੋਂ ਵੇਖਿਆ ਕਿ ਇਸ ਦਾ ਤਾਂ ਮਨ ਮਲੀਨ ਹੈ, ਹੁਣ ਜਦੋਂ ਤੱਕ ਵਸਤਰ ਸਾਫ਼ ਨਹੀਂ, ਉਸ ਦੇ ਉੱਤੇ ਰੰਗ ਚੜ੍ਹ ਨਹੀਂ ਸਕਦਾ, ਰੰਗ ਲਾਗਤ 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 ਹੈ। ਹੁਣ ਸੰਗ ਤਾਂ ਐਸਾ ਸੀ ਜਿਸ ਦੇ ਵਿੱਚ ਕਸੰਗ ਹੋਣ ਕਰਕੇ ਇਹ ਪਾਪਾਂ ਦੇ ਵਿੱਚ ਗਲਤਾਨ ਹੋ ਗਈ, ਅਤੇ ਅੱਜ ਇਹ ਹੋਇਆ ਕਿ ਮਨ ਨੂੰ ਸੰਬੋਧਨ ਹੋਇਆ ਕਿ ਮਨਾ ਆ ਕਰ, ਜਿਹੜੇ ਕਰਨ ਦੇ ਨਾਲ ਤੇਰਾ ਭਲਾ ਹੋਵੇਗਾ। ਤੈਨੂੰ ਡੋਬ ਦੁੱਖ ਸੰਗ ਮਨਾ ਮੇਰਿਆ, ਸੰਗ ਤਾਰ ਦੇਵੇ ਦੁੱਖ ਸੰਗ ਮਨਾ ਮੇਰਿਆ, ਸਤ ਸੰਗ ਤਾਰ ਦੇਵੇਗਾ। ਸੰਗ ਤਾਰ ਦੇਵੇਗਾ, ਮਨਾ ਮੇਰਿਆ ਸਤ ਸੰਗ ਤਾਰ ਦੇਵੇਗਾ। ਸਤਸੰਗ ਜੀ ਤਾਰ ਦੇਵੇ, ਸੰਗ ਤਾਰ ਦੇਵੇਗਾ। ਸਤਸੰਗ ਤਾਰ ਦੇ ਤਾਰ ਦੇਗਾ।
संग मना मेरिया संग तार मना मेरिया जी सत संग तार देवेगा संगत करिए साध की अंत करे निर्वाह साकत संग न कीजिए ए होए बनाओ दो ही हन एक संग है ते दूजा सत संग है सत संग ਐਵੇਂ ਨਹੀਂ ਮਿਲਦਾ ਕਸੰਗ ਤਾਂ ਹਰ ਜਗ੍ਹਾ ਹੀ ਮਿਲ ਜਾਂਦਾ ਹੈ ਸਤਸੰਗ ਜਾਓ ਕਸੰਗ ਤੋਂ ਦੂਰ ਜਾਓ ਕਬੀਰ ਸਾਕਤ ਸੰਗ ਨਾ ਕੀਜੀਏ ਦੂਰ ਜਾਈਏ ਪਾਗ ਵਾਸਨ ਕਰ ਪਰਸਿਆ ਵਾਸਨ ਕਰ ਪਰਸਿਆ ਤਾਂ ਕੁਛ ਲੱਗੇ ਦਾਗ ਕਬੀਰ ਸਾਕਤ ਐਸਾ ਹੈ ਜੈ ਲਸਨ ਕੀ ਖਾਨ कोने बैठ खाइए प्रगट हुए निदान असर है हुण इस ते असर सी कसंग दा हालात की सी कसंग दे असर कारण ਵੀਰ ਮਾਰੀ ਮਰੂ ਕਸੰਗ ਕੀ ਕੇਲੇ ਨਿਕਟ ਜੂ ਚੀਰੀਏ ਸਾਕਤ ਸੰਗ ਨਹਿਰ ਵਾਹਿਗੁਰੂ वाहे ਗਣਕਾਂ ਨੂੰ ਸੰਗ ਮਿਲਿਆ ਸਾਧੂ ਦਾ ਸਾਧਨ ਸੰਪੰਨ ਮਹਾਂਪੁਰਖ ਅਚਾਨ ਚੱਕ ਗਣਕਾ ਵਾੜੇ ਆਏ ਖਲੋਤਾ ਹੁਣ ਸੰਗ ਦਾ ਰੰਗ ਹੈ ਪਾਪ ਕੰਬਦੇ ਹਨ ਪਾਪੀ ਪਾਪ ਕਮਾਉਂਦੇ ਕਰਦੇ ਹਾਏ ਹਾਏ ਨਾਨਕ ਜਿਉਂ ਮੱਥਣ ਵਧਾਣੀਆਂ ਤਿਉਂ ਮੱਥੈ ਧਰਮ ਰਾਏ ਸਾਹਮਣੇ ਆ ਗਿਆ ਕਿ ਐਸੇ ਵੀ ਨਰਕ ਹਨ ਜਿਨ੍ਹਾਂ ਦੇ ਵਿੱਚ
इस तरह दे नाल सजा मिलनी हन। ते हुण सतपुरशां नूं बेनती कीती कि मैनू भी कृपा करो, महापुरशां ने देखिया कि ए किवें करे, क्योंकि आदत नहीं, आदत माड़ी आदत तो मजबूर हो के पापां दे विच प्रवृत्त है, हुण चंगी आदत किवें पाई जावे। सतपुरश ने फिर जुगत वरती की कीता, उस दी जिहड़ी माड़ी मत सी दुरमत देख दयाल होए। दुरमत मत सी जिहड़ी, उहनूं वेख के दयाल हो गए। नहीं तां आपां गुरमत नूं देख के ही खुश हुंदे आ, क्योंकि उहनां दी दृष्टि सी ब्रह्म दिसै ब्रह्म सुणै एक एक वखाणी है। आत्म पसारा करण हारा प्रभ बिना नहीं जानिए, एको ब्रह्म द्वितीया नास्ती, दूजा तो देखते ही नहीं हन। सारिआं दे विच इस तरह दे नाल देखते हैं। कहिंदे बीबा काम दा मन दा है, मन नूं की करना है, इस नूं जिहड़े पासे ये जा रहा है माड़े पासे, उस पासे तो मोड़ के इधर लियाना है। ये चरण शरण चाहू फिर आपे टका चा जावेगा। शरण विचारो रे मन प्रभु की शरण, रो रे मन प्रभु की मन प्रभ की शरण विचारो रे मन प्रभ की रे मन प्रभ की शरण विचारो, क्योंकि मन ही है, मन वर्गा कोई मित्र नहीं ते मन वर्गा कोई दुश्मन भी नहीं। हुण मन ही दे नाल सारी गल है। जुगत दसदे हन समदम निजम ने कि हुण तो इस रस्ते ते चलना है, जिस रस्ते ते बिन गुण कीते भगत ना, गुण अपनाने पैने हन, अवगुण छड़ने हन। सम दम जम निजम हन, ये अपनाओ, ये तो तुसी अपनाए ही हन। इन देशों दे विच किरत करदे हो, दसां नौहां दी किरत है, कोई खोट नहीं। किरत कमाई दे विच पवित्रताई है, ये तो गल करन दी भी लोड़ नहीं, क्योंकि इत्थे प्रैक्टिकल है। फिर अगे की है इस तो, वो है आसन। ओदे विच
ਸਥਿਰ ਹੋ ਕੇ ਬੈਠਣਾ ਹੁੰਦਾ ਹੈ ਕਿ ਕੋਈ ਸਰੀਰ ਦਾ ਅੰਗ ਨਾ ਹਿੱਲੇ। ਫਿਰ ਕਰ ਵੈਸੋ ਹਰ ਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ। ਦੁਸ਼ਟ ਦੂਤ ਪਰਮੇਸ਼ਰ ਮਾਰੇ ਦਲ ਕੀ ਪੈਜ ਕਰ ਤੇ ਬਾਦਸ਼ਾਹ ਸਾਵਤ ਕਰ ਦੀਨੇ ਅੰਮ੍ਰਿਤ ਨਾਮ ਮਹਾਰਸ ਨਿਰਭਉ ਹੋਏ ਭਜੋ ਭਗਵਾਨ ਸਾਧ ਸੰਗਤ ਮਿਲ ਪਰੇ ਪ੍ਰਭ ਅੰਤਰ ਜਾਮੀ ਨੰਦੋਟ ਪਕਰੀ ਪ੍ਰਭ ਸਵਾਮੀ। ਆਸਣ ਅਬਨਾਸੀ ਸੁਖ ਆਪਣ ਆਸਣ ਉਹ ਐਸਾ ਆਸਣ ਹੈ ਜਿਹਦੇ ਵਿੱਚ ਸੁੱਖ ਹੀ ਸੁੱਖ ਹੈ। ਜਦੋਂ ਟਿਕ ਕੇ ਬੈਠ ਕੇ 45 ਮਿੰਟ ਸਰੀਰ ਦਾ ਕੋਈ ਅੰਗ ਨਾ ਹਿੱਲੇ ਤਾਂ ਕਿ ਸਮਝ ਲਓ ਕਿ ਆਸਣ ਸਿੱਧ ਹੋ ਗਿਆ ਹੈ। ਬੀਬਾ ਤੂੰ ਇਸ ਤਰ੍ਹਾਂ ਕਰੀਂ, ਫਿਰ ਇਹ ਜਿਹੜੇ ਤੇਰੇ ਹਨ ਦੁਸ਼ਟ ਦੂਤ ਪਰਮੇਸ਼ਰ ਇਹ ਸਾਰਿਆਂ ਦਾ ਖਾਤਮਾ ਹੋ ਜਾਵੇਗਾ, ਕਿਉਂਕਿ ਬੜੇ ਦੁਸ਼ਟ ਹਨ ਇਹ ਤਾਂ ਜਿਹੜੇ ਹਨ ਬੜੇ ਔਖੇ ਹਨ। ਔਗਣੀ ਭਰਿਆ ਸਰੀਰ ਹੈ, ਕਿਉਂ ਸੰਤ ਹੋ ਨਿਰਮਲ ਹੋਏ। ਇਹ ਨਿਰਮਲਤਾਈ ਤੋਂ ਬਿਨਾਂ ਨਾਮ ਤੱਕ ਰਸਵਾਈ ਨਹੀਂ ਹੋ ਸਕਣੀ। ਇਸ ਕਰਕੇ ਅੰਮ੍ਰਿਤ ਵੇਲਾ ਜਦੋਂ ਦੁਨੀਆ ਨੀਂਦ ਦੇ ਵਿੱਚ ਗੁਲਤਾਨ ਹੁੰਦੀ ਹੈ, ਅੱਧੀ ਅੱਧੀ ਰਾਤ ਤੱਕ ਜਾਗਦੀ ਸਵੇਰੇ ਉੱਠਦੀ ਨਹੀਂ, ਉਸ ਸਮੇਂ ਤੂੰ ਜਾਗੀ ਕੀ ਕਰੀ, ਉਸ ਸਮੇਂ ਇਹ ਕਰਮ ਕਰੀ। ਫਿਰ ਇਹ ਕਰਕੇ ਇੱਕ ਜਗ੍ਹਾ 'ਤੇ ਟਿਕ ਕੇ ਬੈਠ ਕੇ ਥਿਰ ਕਰ ਵੈਸੋ ਹਰਜਨ ਪਿਆਰੇ ਇਸ ਤਰ੍ਹਾਂ ਦੇ ਨਾਲ ਇਹ ਤੂੰ ਕਰਕੇ ਕਰੀ। ਕਰ ਇਸ਼ਨਾਨ ਸਿਮਰ ਪ੍ਰਭੇ, ਕਰ ਇਸ਼ਨਾਨ ਪ੍ਰਭੇ ਆਪਣਾ, ਇਸ਼ਨਾਨ ਕਰੀ ਪਾਣੀ ਨਾਲ ਤਨ ਦੀ ਪਵਿੱਤਰਤਾਈ ਹੋਣੀ ਹੈ। ਨਾਮ ਬਾਣੀ ਦੇ ਨਾਲ ਮਨ ਦੀ ਨਿਰਮਲਤਾਈ ਆਉਣੀ ਹੈ। ਇਹਦੇ ਨਾਲ ਕੀ ਹੋਣਾ, ਮਨ ਤਨ ਪੇ ਰੋਕਾ, ਮਨ ਰੋਗੀ ਤਾਂ ਤਨ ਰੋਗੀ ਹੈ। ਮਨ ਵਿਸ਼ਿਆਂ ਵੱਲ ਵਿਕਾਰਾਂ ਵੱਲ ਨੂੰ ਪ੍ਰੇਰਿਤ ਕਰਦਾ ਹੈ, ਕੀ ਹੋਇਆ ਉਸ ਦੇ ਨਾਲ, ਖਸਮ ਸਰ ਕੀਏ ਰਸ ਭੋਗ ਤਾਤਨ ਉੱਠ ਖਲਾਵੇ ਰੋਗ। ਜੈ ਤਨ ਬਾਣੀ ਬਿਸਰ ਜਾਏ ਜਿਉਂ ਪੱਕਾ ਰੋਗੀ ਬਿਲ ਲਾਏ, ਪਾਪ ਬੁਰਾ ਪਾਪੀ ਕੋ ਪਿਆਰਾ
इस करके पानी ने जो जमानत दिती है कि मैं नू याद करवाऊं, क्योंकि गर्भ चो जदो असी पुठे लटक दे सी ओ सानू भुल गया। गर्भ कुंट में उर्द तप करते सात सात सिमरत प्रभ रहते होया कि बिचो गर्भ निकल आया संसार दुनी चितलाया उस समय भुल पै गई। पानी याद करवाउंदा है, पानी बाकी गल्लां भुला दिंदा है। उस समय कोई दी जमानत नहीं सी दिंदा, कोई शॉर्टी नहीं सी दिंदा, किसी ने बॉन्ड नहीं भरिया। उस समय पानी ने कहा कि चलो मैं इनू कितने याद करा दिया करांगा, जदों ये पानी टच करू कर इशनान। उस तो बाद फिर मन की निम्रता ही अंदरले इशनान नाल होनी है। उस नाम तक पहुंचना है ते इहदे नाल जदों मन अरोग हो गया, रोग तो रहत हो गया, तां आपे ही हो जाना है। अज इत्थे डॉक्टर परमवीर सिंह जी राहुल आए हैं, रतवाड़ा साहब जाते हैं। उत्थे जदों इन्होंने दवाई देनी तां नाल इह कहना कि इस दे उत्ते मंत्र मूल मंत्र दा पाठ करके वरती, क्योंकि फिर दवाई भी रास आ जाएगी। औखद आए रास बिच आप खलोया, क्योंकि सारयां दे अंदर पई दवाई। हर औखद सब घट है पाई, गुरपुरे बिन वेदना बनाई। ओ गुरपुरे संयम कर दिया, नानक तोहर दुख न दिया। सर्व रोग का औखद नाम, एदे नाल सारे दुख रोग संताप उतरे। सुनी सच्ची बाणी उथे तक पहुंचण वास्ते महापुरशां ने जुगत दसी, उनू राम नाम उपदेश कर खेल गया। वणज सो ओता सौ गुणा नफे वाला इस सौदा करके संत चले गए। राम नाम दा उपदेश दिता, दृढ़ करवाया। गुरु मंत्र दृढ़ करवाउंदे हन, जिवें साडे घर दा मंत्र वाहिगुरु गुरु मंत्र है, जप होमें खोई। ते नाल ए दस दिता कि करना किवें है। गणका पापण होए के पापां दा गलहार परोता, महापुरख अचान चक ओ महापुरख अचान चक गणका बाड़े आए खलोता। फिर की कीता, दुर्मत देख दयाल होए। पता सी महापुरखा ने उदी साइकोलॉजी रीड कीती कि एदी अवस्था तो है नहीं कि अंदर करे। बैखरी बाणी च दस दिता कि तू बोल के करी,
ਇਹ ਤੋਤੇ ਦੀ ਮਦਦ ਲਈ ਇਹਦੀ ਜੁਗਤ ਨਾਲ ਤੂੰ ਮੁਕਤ ਹੋ ਜਾਵੇਂਗੀ, ਅੰਦਰਲੀਆਂ ਅਵਸਥਾ ਆਪੇ ਹੀ ਫਿਰ ਚੜ੍ਹਾਈ ਹੋ ਜਾਵੇਗੀ। ਕੀ ਕੀਤਾ, ਕਿੱਡੀ ਕਿਰਪਾ ਕੀਤੀ, ਤੁਹਾਡੇ ਸੰਤਾਂ ਨੇ ਤੋਤਾ ਕਣਕਾ ਪਾਪਣ ਤਾਰੀ, ਓ ਤੁਹਾਡੇ ਸੰਤਾਂ ਨੇ ਤੋਤਾ ਕਣਕਾ ਪਾਪਣ ਤਾਰੀ, ਪਾਪਣ ਤਾਰੀ, ਦੇ ਸੰਤਾਂ ਨੇ ਤੋਤਾ ਕਣਕਾ ਪਾਪਣ ਤਾਰੀ ਹੈ, ਕਣਕਾ ਪਾਪਣ ਤਾਰੀ, ਕਣਕਾ ਪਾਪਣ ਤਾਰੀ, ਕਾ ਪਾਪਣ ਤਾਰੀ, ਪਾਪਣ ਤਾਰੀ ਹੈ, ਹੱਥੋਂ ਦੇ ਨਾਨੇ ਤੋਤਾ ਪਾਪਣ ਤਾਰੀ, ਹੋ ਦੇ ਨਾਨੇ ਤੋਤਾ ਪਾਪਣ ਤਾਰੀ ਹੈ, ਦੁਰਮਤ ਦੇਖ ਦਿਆਲ ਹੋਏ, ਹੱਥੋਂ ਦਿੱਤਾ ਨਾ ਉਸ ਨੂੰ ਤੋਤਾ। ਹੁਣ ਤੋਤੇ ਦਾ ਸੁਭਾਅ ਸੀ, ਜਦੋਂ ਇਹਨੇ ਉੱਠਣਾ, ਇਸ਼ਨਾਨ ਕਰਨਾ, ਸਵੱਛ ਵਸਤਰ ਪਹਿਨਣੇ, ਕਾਇਕ ਕਰਮ ਕਰਨਾ, ਨਾਲ ਨਿਤ ਕਰਮ ਫਿਰ ਸ਼ੁਰੂ ਕਰ ਦੇਣਾ, ਨੇਮ ਨਿਤ ਨਾਲ ਨਿਤਨੇਮ। ਅੰਮ੍ਰਿਤ ਵੇਲੇ ਇਹਨੇ ਕਹਿਣਾ ਬੋਲ, ਤੋਤਾ ਰਾਮਾ ਰਾਮ ਰਾਮ, ਉਹਨੇ ਵੀ ਰਾਮ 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 ਰਾਮ, ਜੁਗਤ ਸੀ ਰਾਮ ਰਾਮ ਸਭ ਕੋ ਕਹਿ, ਕਿਹਾ ਰਾਮ ਨਾ ਹੋਏ। ਕਿਉਂਕਿ ਜਿਹੜੇ ਇਹ ਹਨ, ਇਹਦੀ ਵੀ ਇੱਕ ਜੁਗਤ ਹੋਇਆ ਕਰਦੀ ਹੈ। ਜਦੋਂ ਤੱਕ ਵਿਧੀ ਪੂਰਵਕ ਅਸੀਂ ਇਹ ਨਹੀਂ ਲੈਂਦੇ ਮੰਤਰ, ਗੁਰੂ ਵਾਲੇ ਨਹੀਂ ਬਣ ਸਕਦੇ। ਸਾਡੇ ਘਰ ਵਿੱਚ ਪੰਜ ਪਿਆਰੇ ਪ੍ਰੈਕਟੀਕਲੀ ਇਹ ਪ੍ਰਕਿਰਿਆ ਪੰਜ ਪੰਜ ਵਾਰ ਦੁਹਰਾਉਂਦੇ ਹਨ, ਅੰਮ੍ਰਿਤ ਛਕਾਉਂਦੇ ਨੇ, ਦ੍ਰਿੜ ਕਰਵਾਉਂਦੇ ਨੇ ਕਿ ਕਿਸੇ ਨਾ ਕਿਸੇ ਤਰ੍ਹਾਂ ਇਹ ਇਸ ਦੀ ਲਗਨ ਲੱਗ ਜਾਵੇ। ਫਿਰ ਕੀ ਹੋਇਆ, ਲਿਵ ਲੱਗ ਗਈ ਤਿਸ ਤੋਤਿਓਂ, ਨਿੱਤ ਪੜ੍ਹਾਏ ਕਰੇ ਅਸੋਤਾ, ਲਿਵ ਲੱਗ ਜਾਂਦੀ ਹੈ। ਵੈਖਰੀ ਬਾਣੀ 'ਚ ਬੋਲ ਕੇ ਕਰਕੇ ਫਿਰ ਮੱਧਮਾਂ 'ਚ ਅੰਦਰ ਹੋਣਾ ਹੁੰਦਾ ਹੈ। ਹੁਣ ਅਵਸਥਾਵਾਂ ਹਨ, ਸੰਤਾਂ ਨੇ ਜੁਗਤੀ ਦੱਸੀ, ਕਿਉਂਕਿ ਜਦੋਂ ਤੱਕ ਕੋਈ ਫਾਰਮੂਲਾ ਅਪਲਾਈ ਨਾ ਹੋਵੇ, ਨੈੱਟ ਰਿਜ਼ਲਟ ਨਹੀਂ ਮਿਲਦਾ ਹੈ। ਇਸ ਤਰ੍ਹਾਂ ਇਹ ਕਰਦੇ ਕਰਦੇ ਸਮਾਂ ਲੰਘਦਾ ਗਿਆ, ਬਿਰਤੀ ਸੁਰਤੀ ਪਰਪੱਖ ਹੁੰਦੀ ਗਈ। ਆਸਣ ਤੋਂ ਬਾਅਦ ਫਿਰ ਪ੍ਰਾਣਾਯਾਮ ਹੈ। ਪ੍ਰਾਣਾਯਾਮ ਸਾਡੇ ਘਰ ਦਾ ਤਾਂ ਬਹੁਤ ਸੌਖਾ ਹੈ, ਉਹਦੇ ਵਿੱਚ ਮਨ ਕਾਬੂ ਆ ਜਾਂਦਾ ਹੈ। ਮਨ ਲੋਚੇ ਬਰਿਆਈਆਂ ਗੁਰਸ਼ਬਦ ਦੀ ਇਹ ਮਨ ਹੋੜੀ ਹੈ, ਕਿਉਂਕਿ ਜਿਹੜਾ ਮਨ ਹੈ ਤਾਂ ਲੋਚਦਾ ਹੀ ਰਹਿੰਦਾ ਹੈ, ਨਵਾਣ ਵੱਲ ਨੂੰ ਜਾਂਦਾ ਹੈ। ਮਨ ਜਦੋਂ ਤੱਕ ਜਿਉਂਦਾ, ਦੁਸ਼ਮਣ ਸਾਰੇ ਦੁਸ਼ਮਣ ਜਿਉਂਦੇ ਹਨ। ਪਰਥਰੀ ਨੇ ਬਹੁਤ ਵੱਡਾ ਯੋਗੀ ਹੋਇਆ, ਸਿਰੇ ਦਾ ਸੈਚੂਰੇਸ਼ਨ ਪੁਆਇੰਟ ਤੱਕ ਭੋਗਦੀ ਦੁਨੀਆ ਵੀ ਵੇਖੀ ਸੀ, ਪਦਮਨੀ ਰਾਣੀਆਂ ਪਟਰਾਣੀਆਂ ਵਗੈਰਾ।
ਦੇ ਵਿਰਾਗ ਲੱਗਿਆ। ਵਿਰਾਗ ਸ਼ਤਕ ਲਿਖਿਆ ਹੈ, ਪਹਿਲਾਂ ਸ਼ਿੰਗਾਰ ਸ਼ਤਕ ਲਿਖਿਆ, ਉਹ ਵਿਗਾਰ ਜਿਹੜਾ ਵਿਗਾਰ ਵਿਰਾਗ ਹੈ ਇਹ ਐਵੇਂ ਵਿਕਾਰ ਨਹੀਂ ਜਾਂਦਾ ਬਿਨ ਵਿਰਾਗ ਨਾ ਛੂਟ ਸਮਾਇਆ। ਵਿਰਾਗ ਦੇ ਵਿੱਚ ਮਾਇਆ ਤੋਂ ਛੁਟਕਾਰਾ ਹੁੰਦਾ ਹੈ, ਇਸੇ ਕਰਕੇ ਇਹਨੂੰ ਕਿਹਾ ਬਿਰਹਾ। ਬਿਰਹਾ ਆਖੀ ਹੈ, ਬਿਰਹਾ ਤੂੰ ਸੁਲਤਾਨ ਫਰੀਦਾ, ਜਿਤ ਤਨ ਬਿਰਹੋ ਨਾ ਉਪਜੈ ਸੋ ਤਨ ਜਾਣ ਮਸਾਣ। ਫਿਰ ਇਹ ਕਾਹਦਾ ਹਿਰਦਾ, ਫਿਰ ਹਿਰਦੇ ਦੇ ਵਿੱਚ ਜਦੋਂ ਹੁੰਦਾ ਬਿਨ ਜੀਭਾ ਜੋ ਜਪੇ ਹੈ ਆਏ ਕੋਈ ਜਾਣੇ ਕੈਸਾ ਨਾਮ। ਕਿਉਂਕਿ ਮਨ ਐਸਾ ਹੈ ਇਹ ਇੱਥੇ ਤੱਕ ਜਾਣ ਨਹੀਂ ਦਿੰਦਾ। ਇੱਕ ਤਾਂ ਹਿਰਦਾ ਹੈ, ਦਿਲ ਇਹਦੀ ਧੜਕਣ ਹੈ, ਸਾਰੇ ਮਹਿਸੂਸ ਕਰਦੇ ਹਨ। ਹਿਰਦੇ ਦੇ ਵਿੱਚ ਪਿਆਰ ਉਤਪੰਨ ਹੁੰਦਾ ਹੈ। ਇੱਕ ਬ੍ਰਹਿਮੰਡੀ ਹਿਰਦਾ ਹੈ, ਉੱਥੇ ਫਿਰ ਅਨੁਭਵ ਹੈ ਬਿਨ ਜਿਹਬਾ ਜੋ ਜਪੇ ਹੈ ਆਏ ਕੋਈ ਜਾਣੇ ਕੈਸਾ ਨਾਉ। ਉੱਥੇ ਫਿਰ ਅਨੁਭਵ ਦੇ ਵਿੱਚ ਆਉਣਾ ਸ਼ੁਰੂ ਹੋ ਜਾਂਦਾ, ਮਹਿਸੂਸ ਹੋਣਾ ਸ਼ੁਰੂ ਹੋ ਜਾਂਦਾ ਹੈ। ਫਿਰ ਕਿਉਂਕਿ ਮਨ ਰਿਪ ਜੀਤੇ, ਪਰਥਰੀ ਕਹਿੰਦਾ ਉਹ ਮਨਾ ਰਾਜ ਭਾਗ ਵੀ ਛੱਡ ਦਿੱਤੇ, ਮਾਇਆ ਤਜੀ ਤੋਂ ਕਿਆ ਪਿਆ, ਜੋ ਮਾਣ ਤਜਿਆ ਨਾ ਜਾਏ ਮਾਨ ਮੁਨੀ ਮੁਨਬਰ ਗਲੇ ਮਾਨ ਸਭੇ ਕੋ ਖਾਏ। ਇਸ ਕਰਕੇ ਮਨ ਨੇ ਫਿਰ ਧੋਖਾ ਦੇ ਦਿੱਤਾ। ਚੰਦ ਚਾਨਣੀ ਰਾਤ ਉਸ ਮੂਨ ਲਾਈਟ ਦੇ ਵਿੱਚ ਇਸ ਨੇ ਦੇਖਿਆ ਕਿ ਲਾਲ ਪਿਆ ਪ੍ਰਲਾਨ ਪਾਈ ਮਨ ਨੂੰ ਕਿ ਉਹ ਤਾਂ ਪਾਨ ਥੁੱਕਿਆ ਸੀ ਜਿਹਦੇ 'ਚ ਹੱਥ ਪਾਇਆ, ਪੀਕ ਹੱਥ ਆਈ। ਕਹਿੰਦਾ ਉਹ ਮਨਾ ਮਨ ਰਿਪ ਜੀਤੇ, ਜਦੋਂ ਤੱਕ ਤੂੰ ਦੁਸ਼ਮਣ ਜਿਉਂਦਾ ਹੈ ਸਭ ਰਿਪ ਜੀਤੇ, ਸਾਰੇ ਦੁਸ਼ਮਣ ਜਿਉਂਦੇ ਹਨ। ਮਨ ਰਿਪ ਜੀਤੋ ਸਭ ਰਿਪ ਜੀਤੋ। ਸਤਿਗੁਰ ਜੀ ਕਹਿੰਦੇ ਇਸ ਦਾ ਹੀ ਸਾਰਾ ਕੰਮ ਹੈ, ਮਨ ਜੀਤੇ ਜਗ ਜੀਤ। ਜਿਨ ਮਨ ਵੈਰੀ ਨੂੰ ਜਿੱਤਿਆ ਜੀ ਉਹਨੇ ਜਿੱਤੀ ਸਾਰੀ ਦੁਨੀਆ, ਉਹਨੇ ਜਿੱਤੀ ਸਾਰੀ ਦੁਨੀਆ। ਸਾਰੀ ਦੁਨੀਆ
मन जीते जग जीत। हुण मन दा ही काम है, मन विच सतगुर के पास महापुरखां ने ये परण करा लिया कि ये नेम नवाउणा है, नवाउंदी गई नेम, अंतरात्मा शुद्ध हुंदी गई। जिथे मन दौड़दा सी विषय वकारां वल, उही मन उन मन हो गया ते इस पासे वल चल पिया, नाम बाणी वाले पासे वल। जदों मन, क्योंकि चलदा ही है, मन दा सुभा है, यह मन उड़न पंखेरू बनका सतपुरशां कोल युगतियां हुंदियां हन। मन वस आवे नानका जे पूरन किरपा होए। वो पूरी किरपा हुण असी कह दिंदे आ कि जे मन करा लू कर लांगे। प्यारिओ, चार किरपा हन। पहली किरपा तो तुहाडे ते बहुत वड्डी किरपा होई है कि मानख तन, ते फिर ये तन भी ये परालब्ध ऐसी जगह ते मिली जिथे कोई घाट नहीं। ये परमेश्वर की किरपा है कि सारियां लख 84 जौन सवाई सारियां ते उत्तो जिहड़ी जौनी है, सारियां दे उत्ते जिहड़ी सरदारी है इस धरती पर, तेरी सिकदारी अवर जौन तेरी पनिहारी। मानस जन्म मिलिया ये परमेश्वर की किरपा। दूजी किरपा साढ़े ते माता पिता ने कीती, क्योंकि जन्म दिता है जैसे मात पिता बिन बाल न होई, बिंब बिना कैसे कपड़े धोई। हुण माता पिता तो बिना यह हो नहीं सकता। जन्म दिता, पालना पोसना कीती, पढ़ाया लिखाया, ब्याया, सारे संस्कार पूरे कीते, इस करके उन्हां दा ऋण है, ये दूजी किरपा है। तीजी किरपा जिमें महापुरख ने कीती, दुरमत देख दयाल होए, हथों उसनों दितों तोता, तोता दिता कि इहदे नाल गुरमंत्र भी कि इस तरह करी। क्योंकि जिन्हें भी नाम हैं, कोई राम कहे, कोई अल्लाह कहे, कोई वाहिगुरु कहे, ये सारे परमेश्वर दे नाम हैं। इन्हां दे विच बहिमा च नहीं पैना चाहिदा। सारे कोई किसी तरह कोई गौड़ कह के, कोई अल्लाह कह के, कोई आवाजा देता है जिहड़ा जा किसी नूं मंत्र मिल गया। सो इस तरह के नाल तीजी किरपा गुरुआं दी पीरां दी हुंदी है जो सानूं मंत्र दृढ़ करवाउंदे हन। वाहे गुरु गुरमंत्र है जप होमें खोई। चौथी किरपा तो आ हुंदी है जिवें तुसी आए इत्थे, आए सत्संग कीता, गुरु दे दर ते बैठे, नाम बाणी नाल जुड़े, फिर निध्यासन कीता, आसन सिद्ध करके कि ये करना ही करना, कि समा बाकी तो जिहड़ा है लंघ जाना ही है। उम्र ओहा विच लिखी जो याद साईं विच गुजरे पैंदी मुजरे, नहीं तो सानू हासिल की है इस विच नीले हुजरे, सांझ ते फजरे। ये करदे करदे जदों सम दम जम निजम अपना ले, आसन सिद्ध कर लिया, फिर प्राणायाम की वारी आउंदी है। अपने उत्ते आप किरपा करो, जिन्हां ने कीती किरपा करे जे अपनी, तां गुर का शब्द कमाए, शब्द है धुन। महापुरशां ने जदों सतवां समागम सी रतवाड़ा साहब, उस देते डेमोस्ट्रेट कीता कि धुन बना लो, अंदर नूं जांदा वाहे, बाहर नूं आया गुरु। अज तां मेडिकल साइंस भी ये मानदी है कि जिन्ना डीप ब्रीथ होवेगा, इनहेल एक्सहेल जांदा आउंदा श्वास, उन्ने अंदर पीस ऑफ माइंड, मन की शांति मिलती है, प्राणवायु ऑक्सीजन जाती है, बीमारियां बाहर कार्बन डाइऑक्साइड कढ़दी है, इहदे नाल किन्नी शांति है। जे अभ्यास नेम नाल करदे जाइए, फिर बीमारियां तो आपे ही हट जांदियां हन।
ते सौखा ही है, बड़ा सौखा, कोई औखा नहीं। छोटा जा पुराना जा मैं ये पातशाह जी ने इस तरह के नाल ये दस्या है। स्वास स्वास दे गेड़े जप लो हे गुरु, स्वास गेड़े हे गुरु, अंदर नू गया की सुनना, करना तो कुछ नहीं, वाहे बाहर नू आया गुरु ए करया करो। मन अंतर की, क्योंकि मन का सुभा है इन्हें दौड़ना ही दौड़ना है। कादे ते दौड़दा स्वास ते हवा ते, ए मन उड़न पंखेरू बनका काबू किवें करना। स्वास नूं देखो, वाच करो, आउंदा है जांदा है। इस ते इस गेड़े दे नाल साइकल बन गया, अंदर नूं जांदे वी बाहर नूं आउंदे वी यही होया। उठत बैठत सोवत नाम, कहो नानक जन कै सदकाम। ए नेम उस बीबा ने नवाया, किड्डी अवस्था होगी सानू भी सतगुरु जी अवस्था ते लजाना चाहते हैं। जो सास ग्रास ते आए मेरा हर हर, सो सिख गुरु मन पावे। जिसनों दयाल होवे मेरा स्वामी हुण दयाल होए, राम नाम उपदेश कर। जिसनों दयाल होवे मेरा स्वामी, तिस गुरसिख गुर उपदेश सुनावे। फिर दयाल होके जिहड़ी बाणी गुरु गुरु है बाणी, ओह उपदेश जीव आत्मा ते ब्रह्म दी अभेदता दा सुणाउंदी है। ओहदे नाल आत्मा परात्मा एको करे, फिर एको वर्म द्वितीया नास्ते अवस्थावां हन। करदे करदे प्राणायाम तो बाद बारी आउंदी निध आसन दी, प्रतिहार दी, कि मन दौड़दा है। मन दा सुभा है कि शब्दी मनोड़िए, बाहें जिना दी पकड़िए, बाहें न छोड़िए। ए परण हन, बचन हन, सूर वीर बचन के बलि। हुण महापुरशां ने बचन कर दिता, इन्हे बचन संभाल लिया। करदे करदे हुण बहरंग साधन भी होने शुरू हो जाते हैं।
ਇੱਥੋਂ ਤੱਕ ਤਾਂ ਇਹ ਬਹਿਰੰਗ ਸਾਧਨ ਹਨ, ਇਹ ਸਹਿਜ ਸੁਭਾਅ ਉਹ ਕਰਦੀ ਗਈ। ਸਮਾਂ ਆਪਣੀ ਚਾਲੀ ਚੱਲਦਾ ਹੈ, ਸਮਾਂ ਨਾਮ ਕਾਲ ਦਾ ਹੈ, ਇਹ ਠਹਿਰ ਜਾਤ 'ਚ ਨਾ ਜਾਣਦਾ, ਲੰਘ ਗਿਆ ਨਾ ਮੁੜ ਕੇ ਆਉਂਦਾ, ਇਹ ਕਿਸੇ ਨੂੰ ਵੀ ਨਹੀਂ ਉਡੀਕਦਾ। ਸਮਾਂ ਦੇਖ ਲਓ ਲੰਘ ਹੀ ਗਿਆ, 10 ਬਾਲਪਣ 20 ਸਰਵਣ ਤੀਸਾਂ ਕਾ ਸੁੰਦਰ ਕਹਾਵੇ। ਜਿਹੜੇ ਇਹ ਲੰਘੇ ਸਮੇਂ ਤੁਸੀਂ ਯਾਦ ਕਰੋ, ਜਦੋਂ 30 ਸਾਲ ਦਾ ਸਰੀਰ ਬੜਾ ਸੋਹਣਾ ਹੋ ਜਾਂਦਾ, 40 ਸਾਲ ਤੱਕ ਪੂਰਾ ਭਰ ਜਾਂਦਾ ਹੈ, ਹੋਏ 85 ਪੱਗ ਖਿੱਸੇ, ਫਿਰ ਪੈਰ ਪਿੱਛੇ ਨੂੰ ਅਜਾਲਾ ਜਾਣਾ ਸ਼ੁਰੂ ਹੋ ਜਾਂਦਾ 50 ਸਾਲ ਦੇ, 60 ਕੇ ਵਢੇਪਾ ਆਵੇ, 17 ਕਾ ਮਤਹੀਣ, 80 ਕਾ ਵਿਵਹਾਰ ਨਾ ਭਾਵੇ, 90 ਕਾ ਸੇਜਾ ਸਣੀ, ਮੂਲ ਨਾ ਜਾਣੇ ਆਪ ਵੱਲ, ਢੰਡੋਲਮ ਢੂਡਮ ਡਿੱਠ ਮੈਂ, ਨਾਨਕ ਇਹ ਜੱਗ ਧੂੰਏ ਕਾ ਧਵਲ ਹਰ, ਸਮੇਂ ਨੇ ਅਡੀਕਣਾ ਨਹੀਂ। ਸਮਾਂ ਜੇ ਵਿਸ਼ੇ ਵਿਕਾਰਾਂ 'ਚ ਲੰਘਿਆ ਉਹ ਤਾਂ ਐਵੇਂ ਗਈ ਵਿਹਾਏ। ਅਤੇ ਅੱਜ ਸੰਤਾਂ ਨੇ ਦਾ ਬਚਨ ਉਸ ਬੀਬਾ ਨੇ ਮੰਨਿਆ, ਮਨ ਰੇ ਪ੍ਰਭ ਕੀ ਸ਼ਰਨ ਵਿਚਾਰੋ, ਯਹ ਸਿਮਰਤ ਗਨ ਕਾ ਸੀ ਉਧਰੀ, ਤਾਂ ਕੋ ਜਸ ਉਰ ਉਧਾਰੋ। ਹਿਰਦੇ ਤੋਂ ਫਿਰ ਅੱਗੇ ਚੱਲ ਪੈਂਦਾ ਹੈ, ਕਿਉਂਕਿ ਅਵਸਥਾਵਾਂ ਹਨ, ਅੰਦਰਲੀਆਂ ਅਵਸਥਾਵਾਂ ਨੂੰ ਧਾਰਨਾ ਧਿਆਨ ਸਮਾਧੀ ਕਿਹਾ ਹੈ। ਇਹ 8 ਅੰਗ ਹਨ। ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜਦੋਂ ਲੰਕਾ 'ਚ ਸੰਗਲਾ ਦੀਪ ਟਾਪੂ ਦੇ ਵਿੱਚ ਜਾਂਦੇ ਹਨ, ਰਾਜਾ ਸ਼ਿਵਨਾਭ ਜੀ ਹੁਣ ਉਸ ਨੂੰ ਇਹ ਸਾਰਾ ਉਪਦੇਸ਼ ਦਿੰਦੇ ਹਨ, ਪੁਰਾਣ ਸੰਗਲੀ ਪੋਥੀ ਦੇ ਵਿੱਚ ਅੰਕਿਤ ਹੈ। ਉੱਥੇ ਫਿਰ ਉਹ ਕਸ਼ਟ ਯੋਗ, ਅਸ਼ਟ ਯੋਗ, ਸਾਰੇ ਰਾਜ ਯੋਗ ਇਹ ਸਾਰੇ ਸਮਝਾਏ, ਭਗਤ ਯੋਗ ਕਿ ਇਹਨਾਂ ਦੇ ਇੰਨੇ ਅੰਗ ਹਨ, ਪਰ ਸਾਨੂੰ ਵਰਜਿਤ ਕੀਤਾ ਕਿਉਂਕਿ ਅੱਜ ਸਾਡਾ ਬ੍ਰਹਮਚਰੀਆ ਕਾਇਮ ਨਹੀਂ ਹੈ, ਦਿਲ ਜਾਂ ਦਿਮਾਗ ਤਾਕਤਵਰ ਨਹੀਂ ਹੈ। ਇਹ ਸੌਖਾ ਜਿਹਾ ਹੀ ਪ੍ਰਾਣਾਯਾਮ ਹੈ ਕਿ ਅੰਦਰ ਨੂੰ ਜਾਂਦਾ ਵਾਹੇ, ਬਾਹਰ ਨੂੰ ਆਉਂਦਾ ਗੁਰੂ। ਬੈਖਰੀ 'ਚ ਜ਼ੋਰ ਨਾਲ ਆਪਾਂ ਕਰਦੇ ਜਿਵੇਂ ਬੱਚੇ ਪਹਾੜੇ ਪਹਿਲਾਂ ਪੜ੍ਹਦੇ, ਇੱਕ ਦੂਣੀ ਦੂਣੀ ਉੱਚੀ ਮੁਹਾਰਨੀਆਂ, ਉਹ ਫਿਰ ਕਰਦੇ ਕਰਦੇ ਫਿਰ 10 ਗੁਣਾ ਫਲ ਵਧਿਆ ਜਦੋਂ ਇਹ ਅੱਗੇ ਵਧਿਆ। ਉਹਨੂੰ ਕਹਿੰਦੇ ਨੇ ਬੈਖਰੀ ਤੋਂ ਮੱਧਮਾ ਬਾਣੀ, ਉਹ ਤੋਂ ਵੀ 10 ਗੁਣਾ ਪਸੰਤੀ ਹਿਰਦੇ ਦੀ ਬਾਣੀ, ਫਿਰ ਪਰਾ ਬਾਣੀ ਹੋਰ 10 ਗੁਣਾ ਵੱਧ ਗਿਆ ਜੀ। ਸਵਾਸ 'ਤੇ ਕਰ ਲਿਆ, 1000 ਵਾਰੀ ਬੋਲ ਕੇ ਕੀਤੇ ਬਰਾਬਰ ਹੋ ਜਾਂਦਾ ਹੈ ਸਵਾਸ 'ਤੇ ਜੇ ਸੁਣ ਲਿਆ। ਕਰਨਾ ਤਾਂ ਕੁਝ ਨਹੀਂ, ਸਵੇਰੇ ਬੈਠ ਕੇ ਸਿੱਧੇ ਇਸ਼ਨਾਨ ਪਾਣੀ ਕਰਕੇ ਕਰੋ, ਰਾਤ ਨੂੰ ਸੌਂਦੇ ਹੋ ਸਵ ਆਸਣ 'ਚ ਸਰੀਰ ਨੂੰ ਢਿੱਲਾ ਛੱਡੋ, ਇੱਕ ਦਿਨ ਛੱਡਣਾ ਹੀ ਹੈ, ਸਵਾਸ ਨੇ ਵੀ ਛੱਡ ਜਾਣਾ, ਹਮ ਆਦਮੀ ਆ ਇੱਕ ਦਮੀ, ਇਸ ਨੂੰ ਵਾਚ ਕਰੋ, ਫਿਰ ਸਾਉਂਡ ਸਲੀਪ 'ਚ ਚਲੇ ਜਾਓਗੇ, ਬੋਡੀ ਵੀ ਰਿਲੈਕਸ ਹੋਵੇਗੀ। ਕਰ ਇਸ਼ਨਾਨ, ਸਿਮਰ ਪ੍ਰਭ ਆਪਣਾ ਮਨ ਤਨ ਪੇ ਅਰੋਗਾ। ਜਦੋਂ ਮਨ ਟਿਕਣ ਲੱਗ ਗਿਆ, ਸਮਝ ਆ ਜਾਂਦੀ ਹੈ, ਧਾਰਨਾ 12 ਸੈਕਿੰਡ ਦੀ ਹੁੰਦੀ ਹੈ, ਜਦੋਂ ਸਵਾਸ ਅੰਦਰ ਨੂੰ ਜਾਂਦੇ 12 ਸੈਕਿੰਡ ਲੱਗਣ ਲੱਗ ਜਾਣ, ਫਿਰ ਬਾਹਰ ਨੂੰ ਛੱਡਣ ਦੇ ਟਾਈਮ ਵੀ 12 ਸੈਕਿੰਡ ਲੱਗਣ ਜਾਣ, ਅੱਧਾ ਕੁ ਘੰਟਾ ਤੱਕ, ਅੱਧੇ ਮਿੰਟ ਤੱਕ ਇਹਨੂੰ ਪਹੁੰਚਾਉਣਾ ਹੈ, ਅੱਧਾ ਘੰਟਾ ਅੱਗੇ ਸਮਾਧੀ ਦਾ ਹੈ। ਇਹ ਜਦੋਂ 12 ਧਾਰਨਾ ਹੋ ਗਈਆਂ, ਫਿਰ ਉਹਨੂੰ ਕਹਿੰਦੇ ਹਨ ਕਿ ਧਿਆਨ ਲੱਗਣਾ ਸ਼ੁਰੂ ਹੋ ਗਿਆ। 12 ਧਾਰਨਾ ਨੂੰ 12 ਨੂੰ 12 ਨਾਲ ਮਲਟੀਪਲਾਈ ਕੀਤਾ, ਅਪਰੋਕਸੀਮੇਟਲੀ ਚਲੋ 2.5 ਮਿੰਟ ਟਿਕਣ ਲੱਗ ਗਿਆ, ਫਿਰ ਇਹ ਧਿਆਨ ਲੱਗਣਾ ਸ਼ੁਰੂ ਹੋ ਜਾਂਦਾ, ਇਹ 12 ਧਾਰਨਾ ਦਾ ਇੱਕ ਧਿਆਨ ਬਣ ਜਾਂਦਾ ਹੈ। ਉਸ ਤੋਂ ਬਾਅਦ ਜਦੋਂ 12 ਧਿਆਨ ਸਮਝ ਲਓ ਕਿ ਅੱਧਾ ਕੁ ਘੰਟਾ 30 ਮਿੰਟ ਲੱਗਣ ਲੱਗ ਗਿਆ, ਫਿਰ ਇਹ ਐਸੀ ਹੁੰਦੀ ਹੈ ਕਿ ਸਮਾਧ ਲੱਗਣੀ ਸ਼ੁਰੂ ਹੋ ਗਈ। ਉਹ ਸਮਾਧ ਵੀ ਕਿੰਨੇ ਪ੍ਰਕਾਰ ਦੀ ਹੈ, ਮੇਨ ਤਾਂ 2 ਹੀ ਹਨ, ਇੱਕ ਸਾਵਕਲਪ ਹੈ, ਇੱਕ ਨਿਰਵਕਲਪ ਹੈ। ਸਾਵਕਲਪ 'ਚ
ਇਹ ਸੰਕਲਪ ਹਨ, ਤੁਹਾਨੂੰ ਟਾਈਮ ਐਂਡ ਸਪੇਸ ਦਾ ਪਤਾ ਰਹਿੰਦਾ ਹੈ। ਨਿਰਵਿਕਲਪ 'ਚ ਦੇਸ਼ ਕਾਲ ਵਸਤੂ ਤੋਂ ਉੱਪਰ ਉੱਠ ਜਾਈਦਾ ਹੈ। ਅਤੇ ਇਹਨੂੰ ਸੰਪਰਗਿਆਤ ਅਤੇ ਅਸੰਪਰਗਿਆਤ ਸਮਾਧੀਆਂ ਵੀ ਕਿਹਾ ਗਿਆ ਹੈ। ਬਹੁਤ ਯੋਗੀਆਂ ਨੇ ਰਿਸਰਚ ਕੀਤੀ ਹੈ, ਆ ਪੜ੍ਹਿਓ ਬੁੱਕ ਰਤਵਾੜਾ ਸਾਹਿਬ.com 'ਤੇ ਜਾਓ ਜਾਂ ਹੋਰ ਓ.ਆਰ.ਜੀ ਔਰ ਜਿੰਨੀਆਂ ਹਨ ਵੈਬਸਾਈਟ ਉਹਨਾਂ 'ਤੇ ਪਾ ਦਿੱਤੀਆਂ ਗਈਆਂ ਹਨ। ਇਹਨਾਂ ਦੇ ਵਿੱਚ ਉਹਨਾਂ ਨੇ ਜਿਹੜੇ ਮਹਾਨ ਯੋਗੀ ਹੋਏ, ਲਿਵਿੰਗ ਵਿਦ ਦੀ ਹਿਮਾਲਿਅਨ ਮਾਸਟਰ, ਉਹ ਇੱਕ ਯੋਗੀ ਸੀ, ਸਵਾਮੀ ਰਾਮ ਰਤਵਾੜਾ ਸਾਹਿਬ ਆਉਂਦੇ ਸਨ, ਉਹਨਾਂ ਦਾ ਮਹਾਂਪੁਰਸ਼ਾਂ ਦੇ ਨਾਲ ਬਹੁਤ ਪਿਆਰ ਸੀ। ਦੋ ਮਿਸਾਲਾਂ ਮਿਲਦੀਆਂ ਹਨ, ਇੱਕ ਮਸਤੂਆਣੇ ਦੀ ਕਿ ਮਦਨ ਮੋਹਨ ਮਾਲਵੀਆ ਆਇਆ, ਮਿਨਿਸਟਰ ਸੀ, ਉਹਨੇ ਸ਼ਿਲਾਨਿਆਸ ਸੰਸਕ੍ਰਿਤ ਕਾਲਜ ਦਾ ਬਨਾਰਸ ਰਖਵਾਇਆ, ਸੰਤ ਮਸਤੂਆਣੇ ਵਾਲਿਆਂ ਨੇ ਰੱਖਿਆ। ਅਤੇ ਇੱਧਰ ਸਵਾਮੀ ਰਾਮ ਆਏ ਰਤਵਾੜਾ ਸਾਹਿਬ 1993 ਦੀ ਗੱਲ ਹੈ, ਅਤੇ ਮਹਾਂਪੁਰਸ਼ਾਂ ਨੂੰ ਬੇਨਤੀ ਕੀਤੀ ਮੈਡੀਕਲ ਕਾਲਜ ਦਾ ਸ਼ਿਲਾਨਿਆਸ ਉਹ ਪਹਾੜੀਆਂ ਦੇ ਵਿੱਚ ਜਿੱਥੇ ਡੇਰਾ ਦਮਜੌਲੀ ਗ੍ਰਾਂਟ ਹੈ ਉੱਥੇ ਰਖਵਾਇਆ, ਜੋ ਵੀ ਯੂਨੀਵਰਸਿਟੀ ਬਣ ਗਈ। ਅਤੇ ਇੱਧਰ ਹਿੰਦੂ ਯੂਨੀਵਰਸਿਟੀ ਬਨਾਰਸ ਹੈ, ਉੱਧਰ ਹਿਮਾਲੀਅਨ ਯੂਨੀਵਰਸਿਟੀ ਮੈਡੀਕਲ ਯੂਨੀਵਰਸਿਟੀ ਹੈ। ਇਸ ਤਰ੍ਹਾਂ ਦੇ ਨਾਲ ਉਹ ਪਿਆਰ ਕਰਦੇ ਸੀ, ਗੁਰਮਤਿ ਦੇ ਸਿਧਾਂਤ ਮੁਤਾਬਕ ਚੱਲਦੇ ਸਨ। ਮਹਾਂਪੁਰਸ਼ਾਂ ਦੀ ਸੰਗਤ ਮਿਲੀ, ਯੋਗੀ ਸਨ, ਉਹਨਾਂ ਨੇ ਜਿਹੜੇ ਆਪਣੇ ਅਨੁਭਵ ਲਿਖੇ, ਜੇ ਡਿਟੇਲ 'ਚ ਪੜ੍ਹਨਾ ਹੋਵੇ, ਗੁਰਮਤਿ ਨਾਲ ਬਹੁਤ ਮੇਲ ਖਾਂਦੇ ਹਨ, ਆਤਮ ਮਾਰਗ ਛਪਦੇ ਰਹੇ ਹਨ, ਕਈ ਭਾਸ਼ਾਵਾਂ 'ਚ ਉਹ ਛਪ ਚੁੱਕੀ ਹੈ। ਉਹਦੇ ਵਿੱਚ ਸਾਰਾ ਖੋਲ੍ਹ ਕੇ ਵਰਣਨ ਕੀਤਾ ਹੈ ਕਿ ਕਿਵੇਂ ਹੋਣਾ ਹੈ। ਪਰ ਸਾਡੇ ਜੇ ਹੱਥ ਪਾਉਣ ਸਿੱਕਾਂ ਸੱਚ ਕੰਮਾਂ ਕਾਰਾਂ ਵਾਲੇ ਹੋ, ਇਹਦੇ ਵਿੱਚ ਕਰਦੇ ਕਰਦੇ ਸਹਿਜ ਸਮਾਧ ਜਿਹੜੀ ਅੱਖਾਂ ਖੁੱਲੀਆਂ ਨਾਲ ਵੀ ਲੱਗਦੀ ਹੈ, ਉਸ ਨੂੰ ਕਿਹਾ ਹੈ ਸੋ ਰਸ ਸੋਈ ਜਾਣਾ। ਉਹ ਜਿਹੜਾ ਰਸ ਹੈ ਉਹਨੂੰ ਹੀ ਪਤਾ ਹੁੰਦਾ ਹੈ। ਅੱਜ ਗਣਕਾਂ ਨੂੰ ਉਹ ਰਸ ਆਉਣਾ ਸ਼ੁਰੂ ਹੋ ਗਿਆ, ਅੱਗੇ ਤਾਂ ਕਰਦੀ ਸੀ ਪਰ ਹੁਣ ਇੰਨਾ ਰਸ ਆ ਗਿਆ, ਸਹਿਜ ਸੁਭਾਈ ਹੋ ਰਿਹਾ ਹੈ। ਸਮਾਂ ਲੰਘਿਆ, ਅੱਜ ਦੀ ਰਾਤ ਐਸਾ ਕਾਰਨ ਬਣ ਗਿਆ ਕਿ ਪਿੰਜਰੇ ਦੇ ਵਿੱਚ ਸੱਪ ਆ ਗਿਆ, ਉਸਨੇ ਤੋਤਾ ਮਾਰ ਦਿੱਤਾ। ਅਤੇ ਜਦੋਂ ਇਹਨੇ ਪਿੰਜਰੇ ਨੂੰ, ਉਹਨਾਂ ਦਿਨਾਂ 'ਚ ਕਿਹੜਾ ਲਾਈਟ ਸੀ, ਕਿਵੇਂ ਫਿਰ ਇੱਥੇ ਸੈਂਸਿਟਿਵ ਪੁਆਇੰਟ ਸੱਪ ਲੜਿਆ ਅਤੇ ਇਹਨੇ ਪ੍ਰਾਣ ਤਿਆਗੇ। ਹੁਣ ਸਮਾਂ ਨਹੀਂ, ਇਹਦੀ ਵਿਚਾਰ ਜਿਹੜਾ ਕੱਲ੍ਹ ਦਾ ਇੱਥੋਂ ਦਾ ਸਤਸੰਗ ਰੱਖੇ ਗਏ ਹਨ ਆਖਰੀ ਹੈ, ਉਹਦੇ ਵਿੱਚ ਆਪਾਂ ਕਰਨ ਦੀ ਕੋਸ਼ਿਸ਼ ਕਰਾਂਗੇ। ਇਹ ਇੱਕ ਸਾਡੀ ਵੀ ਅਵਸਥਾ ਬਣ ਜਾਵੇ, ਕਿਉਂਕਿ ਆਪਾਂ ਵੀ ਆਪੋ ਆਪਣੀ ਅੰਦਰ ਝਾਤ ਮਾਰੋ, ਕਿਉਂਕਿ ਜਦੋਂ ਅਸੀਂ ਅੰਦਰ ਨੂੰ ਦੇਖਦੇ ਹਾਂ, ਔਗਣੀ ਭਰਿਆ ਸਰੀਰ ਹੈ, ਕਿੰਨੇ ਔਗਣ ਹਨ। ਚਲੋ ਇਸ ਤਰ੍ਹਾਂ ਮਹਾਂਪੁਰਸ਼ ਤਾਂ ਦੁਰਮਤ ਦੇਖ ਦਿਆਲ ਹੋਏ, ਕਿਰਪਾ ਕਰ ਦਿੰਦੇ ਹਨ, ਜੁਗਤ ਉਸ ਮੁਤਾਬਕ ਦੱਸ ਦਿੰਦੇ ਹਨ। ਸੋ ਜ਼ਰੂਰ ਅਪਣਾਓ, ਕੋਈ ਔਖੀ ਜੁਗਤ ਨਹੀਂ। ਬੈਠ ਦੇ ਅੰਦਰ ਨੂੰ ਜਾਂਦਾ ਵਾਹੇ, ਬਾਹਰ ਨੂੰ ਆਉਂਦਾ ਗੁਰੂ, ਇਹ ਕਰੀ ਚੱਲੋ। ਆਓ ਇਸੇ ਨੂੰ ਪਰਪੱਕ ਕਰਨ ਵਾਸਤੇ ਜਿਹੜੇ ਨਹੀਂ ਹੁਣ ਤੱਕ ਬੋਲੇ, ਕਿਉਂਕਿ ਆਪਾਂ ਅਖੀਰ 'ਤੇ ਵੀ ਇਹੀ ਕਹਿੰਦੇ ਹਾਂ ਵਾਹਿਗੁਰੂ ਵਾਹਿਗੁਰੂ ਬੋਲ, ਕਿ ਤੂੰ ਸਦਾ ਹੀ ਇਹ ਕਰਦਾ ਚੱਲ, ਇਹਦੇ ਨਾਲ ਲੋਕ ਸੁਖੀਏ ਪਰ ਲੋਕ ਸਹੇਲੇ ਹੋ ਜਾਣਗੇ। ਰਾਮ ਕਲੀ ਮਹੱਲਾ ਤੀਜਾ, ਆਨੰਦ ਇੱਕ ਓਅੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਤੋਤਾ ਗਾਵ ਹਰੀ ਤੇਰਾ ਜੀ ਵਸਾਇਆ, ਨਾਲ ਰਹੋ
तू मन मेरे उठ सब सारणा कह नानक मन मेरे हर हर नाल सदा सला तेरी हम मन बसावे नाम मेरा आधार नाम आधार मेरा दिन भुखा सब गवाइया कह नानक सुनो संतोष करो प्यारो साचा नाम मेरा आधार कर्म पाया तू को ते नाम हर के लागे पार बहम प्रभ पाया उतरे सुलभ सूरे भरपूर जित रात दया खिल सगल सगत नाम ते आयांगे अशकत काल धन है धन है धन है गुरु नानक साहिब जी धन साहिब जी तन तन है गुरु मरदास जी तन तन गुरु रामदास जी तन गुरु नंदेव जी तन
गुरु हर रहे जीतन गुरु हर कृष्ण जी तन है गुरु ते बहादुर तन तन है गुरु ग्रंथ साहिब जी तन ओ तन तेरा पंथ खालसा तन तन है तेरी साध संगत जी सत थान तेरे वाहे वाहे गुरु गुरु वाहिगुरु बोल प्यारा तेरा प्यारा लगेगा बोल प्यारा वाहिगुरु वाहिगुरु बोल प्यारा तेरा लगेगा बोल प्यारा वाहिगुरु वाहिगुरु मोल करिया तेरा ना लगेगा मोल करिया सतनाम तेरे वाहिगुरु तेरे वाहिगुरु ठाकुर तुम जियो पिंड सब तुम मात पिता हम